ਬਚਨ ਕਰਦੇ ਹਨ ਰੱਬ ਮਗ ਛਾੜ ਰੇ ਮਨ ਬਹੁਰਾ ਤਬ ਤੋਂ ਜਰੇ ਮਰੇ ਸਿੱਧ ਪਾਈਐ ਨੀਨੋ ਮਹਾਨ ਸਿੰਘ ਕਹਿੰਦੇ ਮਨ ਹੁਣ ਡਾਗਮ ਮੰਗਾਉਣਾ ਛੱਡ ਬੋਲਣਾ ਛੱਡ ਅਬ ਤੋਂ ਜਰੇ ਮਰੇ ਸਿੱਧ ਪਾਈਐ ਨੀਨੋ ਮਹਾਨ ਸਿੰਘ ਕਿਉਂਕਿ ਸਾਹਿਬ ਅਰੰਭਤਾ ਬਚਨ ਕਰਦੇ ਨੇ ਮਨ ਰੇ ਛਾਡੋ ਭਰਮ ਪ੍ਰਗਟ ਹੋਏ ਨਾ ਚੋਂ ਪਿਆ ਮਾਇਆ ਕੇ ਡਾਂਡੇ ਸੂਰ ਕੇ ਸਨ ਮੁਖ ਰਨ ਤੇ ਡਰਪੇ ਸਤੀ ਕੇ ਸਾਂਝੇ ਭਾਂਡੇ ਸੂਰ ਕੇ ਸਨ ਮੁਖ ਰਨ ਤੇ ਡਰਪੇ ਸਤੀ ਕੇ ਸਾਂਝੇ ਭਾਂਡੇ ਕਹਿੰਦੇ ਸੂਰਮਾ ਕਾਹਦਾ ਜਿਹੜਾ ਸਾਹਮਣੇ ਰਣ ਦਿੱਤਾ ਹੋਵੇ ਤੇ ਡਰੀ ਜਾ ਸੂਰ ਕੇ ਕਾਹਦਾ ਸੂਰਮਾ ਸੂਰ ਕੇ ਸਨਮੁਖ ਸਨਮੁਖ ਰਣ ਦਿੱਤਾ ਹੈ ਜੰਗ ਹੈ ਤੇ ਜੰਗ ਵੱਲ ਦੇਖ ਕੇ ਡਰੀ ਜਾਏ ਸੂਰਮਾ ਕਾਹਦਾ ਸੂਰ ਕੇ ਸਨਮੁਖ ਰਣ ਤੇ ਡਰ ਪੈ ਰਣ ਦੇ ਕੋਲੋਂ ਰਣ ਦਿੱਤਾ ਹੈ ਜੰਗ ਲੱਗਾ ਡਰੀ ਜਾਏ ਕਾਹਦਾ ਸੂਰਮਾ ਸਤੀ ਕੇ ਸਾਂਚੇ ਭਾਂਡੇ ਕਹਿੰਦੇ ਜਾ ਤੇ ਸਤੀ ਹੋਣ ਰਹੀ ਹੈ ਪਰ ਉਹ ਕਹਿੰਦੀ ਠਹਿਰ ਜੋ ਮੈਂ ਘਰ ਭਾਂਡੇ ਸਾਫ਼ ਕਰਾਂ ਬਣਾ ਕੇ ਲਾਂ ਸੈੱਟ ਕਰਾਂ ਕਿਤੇ ਕਮਾਲ ਵਾਲੀ ਗੱਲ ਅਬ ਤੋਂ ਜਰੇ ਮਰੇ ਸਿੱਧ ਪਾਈ ਹੈ ਲੀਨੋ ਹਾਸ ਦੋਰਾ ਪੁਰਾਣੇ ਸਮਿਆਂ 'ਚ ਸਤੀ ਪ੍ਰਥਾ ਇੰਡੀਆ ਵਿੱਚ ਸੀ ਜਦੋਂ ਕਿਸੇ ਬੀਬੀ ਦਾ ਪਤੀ ਚੜ੍ਹਾਈ ਕਰ ਜਾਣਾ ਤੇ ਉਹਨੂੰ ਜ਼ਬਰਦਸਤੀ ਸਤੀ ਹੋਣਾ ਪੈਂਦਾ ਸੀ ਮਨ ਕਰੇ ਜਾਂ ਨਾ ਕਰੇ ਭਰੀ ਰੀਤ ਐਸੀ ਸੀ ਇਹ ਤਾਂ ਗੁਰੂ ਅਮਰਦਾਸ ਮਹਾਰਾਜ ਨੇ ਬੰਦ ਕਰਾਈ ਸਿੱਖਾਂ ਸੇ ਅਤੇ ਜਿਸ ਬੀਬੀ ਨੇ ਸਤੀ ਹੋਣਾ ਹੁੰਦਾ ਸੀ ਨਾ ਉਹਦੇ ਹੱਥ ਵਿੱਚ ਸਧੌਰਾ ਦਿੱਤਾ ਜਾਂਦਾ ਸੀ ਉਹਦੇ ਵਿੱਚ ਨਾਰੀਅਲ ਸੰਧੂਰ ਹੋਰ ਐਸਾ ਸਮਾਨ ਕਹਿੰਦੇ ਹੱਥ ਵਿੱਚ ਸਧੌਰਾ ਫੜਾ ਦਿੱਤਾ ਹੁਣ ਭਾਵ ਸਤੀ ਹੋਣਾ ਪੈਣਾ ਪਰ ਉਹ ਕਹੇ ਕਿ ਮੈਂ ਪਹਿਲਾਂ ਆਪਣੇ ਭਾਂਡੇ ਠੀਕ ਕਰਨ ਸਤੀ ਕੇ ਸਾਂਚੇ ਭਾਂਡੇ ਆਪਣੇ ਭਾਂਡੇ ਠੀਕ ਕਰ ਕਹਿੰਦੇ ਨਹੀਂ ਇਹ ਤੇ ਫਿਰ ਗੱਲ ਨਾ ਹੋਈ ਸੂਰਮਾ ਕਾਹਦਾ ਜਿਹੜਾ ਰਣ ਤੱਤਿਆ ਦੇਖ ਕੇ ਡਰ ਭਗਤ ਕਬੀਰ ਜੀ ਬਚਨ ਕਰਦੇ ਨੇ ਸੂਰਮਾ ਉਹ ਹੈ ਜਿਹਨੂੰ ਰਣ ਤੱਤੇ ਵੱਲ ਦੇਖ ਕੇ ਚਾਹ ਚੜ੍ਹੇ ਆਓ ਅਗਲਾ ਸ਼ਬਦ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਸੂਰਮਾ ਕੌਣ ਹੈ ਸਹਿਬ ਬਚਨ ਕਰ ਵਚਨ
वचन के बले वचना दे बली हैं जो कह देता वो करके बखा देता। धन गुरु कलगी पातशाह सह धन गुरु कलगी पातशाह धन गुरु अर्जन देव पातशाह जी वचन करते हैं कौला बपरी संति छली कौला माया कहिंदे माया ने सारे संसार नूं छल लिया पर रब दे प्यारियां दे अगे दा जोर नहीं चलिया उल्ट उहनूं छल लिया। जो कह दिता वो करके बखा महान ढाडी सोहन सिंह सीतल ने बड़े सुंदर वचन किए कहते दसों पिता ने पिता की बली दे के रुढ़दा निंदा धर्म बचा लिया दसों पिता ने पिता की बली दे के रुढ़दा निंदा धर्म बचा लिया है पुत्र वारने की तरतीब देखो दोहां दोहां का जोड़ा बना लिया दो विच चमकौर दे वार के ते दोहां नूं नीहां दे विच चिणवा लिया है रोशन करन लई हिंद दे चार कोने अपना दीवा चौमुखिया बुझा लिया सतगुरु धन गुरु कलगीधर महाराज पातशाह संसार का इतिहास पढ़ के देखो माता ककई दे कहने श्री रामचंद्र जी नूं 14 साल का बनवास हो गया पर पिता दशरथ 14 साल बाद घर आ जाना दुख नहीं सहार सकिया मौत हो गई बच्चों का दुख कैसा दुख नहीं सहार सकिया भावें 14 साल बाद आ जाना दशरथ जी फिर भी प्राण त्याग जिक्र आता है महाभारत के जो अभिमन्यु मारिया गया अर्जुन का बेटा हथियार सुट दिते रो रो बुरा हाल हो गया कहन लगे मैं जंग नहीं लड़ना कृष्ण जी ने समझाया फिर हथियार चुक हथियार सुट दिते हूँ मैं जंग नहीं करना क्योंकि बेटा चढ़ाई कर गया रो रो के बुरा हाल हो गया। जदों हजरत इब्राहिम नूं खुदा ने कहा ना कि तेरे पुत्र की कुरबानी चाहिए पैगंबर ये तो मन गया कि मैं ठीक है पर कहन लगा मैं उन्होंने कहा तेरे हथी चाहिए कहन लगे मेरे अखां दे उत्ते पट्टी बन दिओ मैं अपने बेटे की कुरबानी देनी मैं अखी नहीं देख सकता मेरे अखां ते पट्टी बन दे। फिर अगे चल के कहते जदों हजरत इब्राहिम उन्हें अखी अखां ते पट्टी बन ली फिर हजरत मोहम्मद साहब का छोटा बेटा मारिया गया ते सारा दाड़ा रो रो के गिला कर अपने पुत्र दे विजोग कहते हजरत मोहम्मद साहब विजोग है जाकूब ते यूसुफ प्यो पुत्र राजे होए ने अरब दे ते मिस्र दे कहिंदे एक लंबा इतिहास है एक दूसरे नूं मिल नहीं सके विजोग दे अंदर रो रो के अन्ने हो गए विजोग नहीं सहा सके। धन गुरु कलगीधर पातशाह ये ते इतिहास है संसार दा इतिहास संसार दा है दुनिया के इतिहास वाल नज़र मारियो पीर पैगंबर औलिए राजे महाराजे पुत्रां दा वियोग बर्दाश्त नहीं कर सके सहार नहीं सके पर इको एक संसार ते रहबर है धन गुरु कलगीधर पातशाह धन गुरु गोबिंद सिंह महाराज पुत्र वारे सी नहीं
ਕਿਸੇ ਕਵੀ ਨੇ ਬੜਾ ਸੁੰਦਰ ਬਚਨ ਕੀਤਾ, ਮੈਂ ਉਸ ਇਤਿਹਾਸ ਵੱਲ ਨਹੀਂ ਜਾਣਾ ਕਿਉਂਕਿ ਭਾਈ ਸਾਹਿਬ ਨੇ ਸਾਰਾ ਸੁਣਾ ਦਿੱਤਾ, ਕੇਵਲ ਮਨਾਂ ਅੰਦਰ ਝਾਤੀ ਮਾਰੇ। ਇਹ ਧੰਨ ਗੁਰੂ ਕਲਗੀਧਰ ਮਹਾਰਾਜ ਪਾਤਸ਼ਾਹੀ ਨੇ ਜਿਹੜੇ ਇਹ ਬਚਨ ਕਹਿ ਸਕਦੇ, ਸ਼ਾਬਾਸ਼ ਪਿੱਤਰ ਕੋ ਬਦਲੇਰੀ ਸੇ ਲੜੇ ਹੋ, ਲੜੇ ਵੀ ਕਿਉਂ ਨਾ ਗੋਬਿੰਦ ਕੇ ਫਰਜੰਦ ਬੜੇ ਹੋ। ਸਾਹਿਬਜ਼ਾਦਾ ਅਜੀਤ ਸਿੰਘ ਸ਼ਹਾਦਤ ਦਾ ਜਾਮ ਪੀਂਦੇ, ਧੰਨ ਗੁਰੂ ਕਲਗੀਧਰ ਮਹਾਰਾਜ ਸਾਹਮਣੇ ਚਮਕੌਰ ਦੀ ਗੜੀ ਮੌਂਟੀ ਤੇ ਖੜੇ ਨੇ, ਸ਼ੁਕਰ ਵਿੱਚ ਸੀਸ ਨਵਾਉਂਦੇ ਨੇ ਤੇ ਜੈਕਾਰਾ ਵਜਾਉਂਦੇ। ਸੰਸਾਰ ਦੇ ਰਹਿ ਤਾਂ ਕੋਈ ਐਸਾ ਹੈ ਛੋਟਾ ਸਾਹਿਬਜ਼ਾਦਾ, ਦੋ ਹੀ ਸਾਹਿਬਜ਼ਾਦੇ ਕੋਲ ਨੇ, ਦੋਵਾਂ ਦਾ ਤੇ ਪਤਾ ਹੀ ਨਹੀਂ, ਅਜੇ ਮਿਲਾਪ ਹੀ ਨਹੀਂ, ਮਾਤ ਗੁਜਰੀ, ਛੋਟੇ ਸਾਹਿਬਜ਼ਾਦੇ। ਬਾਬਾ ਜੁਝਾਰ ਸਿੰਘ ਧੰਨ ਗੁਰੂ ਕਲਗੀਧਰ ਮਹਾਰਾਜ ਦੇ ਕੋਲ ਆ ਕੇ ਆ ਗਿਆ, ਮੰਗਦਾ ਹੈ ਕਿ ਮੈਂ ਵੀ ਵੱਡੇ ਵੀਰ ਕੋਲ ਜਾਣਾ। ਛਾਤੀ ਨਾਲ ਲਾ ਕੇ ਕਹਿਣ ਲੱਗੇ, ਸ਼ਾਬਾਸ਼ ਬੇਟਾ, ਜੇ ਕਿਤੇ ਮੈਂ ਤੈਨੂੰ ਬੁਲਾਉਂਦਾ ਤੇ ਸ਼ਾਇਦ ਇਤਿਹਾਸ ਕੁਝ ਹੋਰ ਹੁੰਦਾ, ਤੂੰ ਆਪ ਚੱਲ ਕੇ ਆ। ਇਤਿਹਾਸ ਆਪਣੇ ਸਰਵਣ ਕੀਤਾ, ਸ਼ਹਾਦਤ ਦਾ ਜਾਮਾ ਪੀ। ਕਵੀ ਨੇ ਬੜਾ ਸੁੰਦਰ ਲਿਖਿਆ, ਕਹਿੰਦੇ ਹੱਸ ਸ਼ਹੀਦੀ ਪਾ ਗਿਆ ਜਦ ਲਾਲ ਛੁਟੇਰਾ। ਧੰਨ ਗੁਰੂ ਕਲਗੀਧਰ ਮਹਾਰਾਜ ਸਾਹਮਣੇ ਦੇਖ ਰਹੇ, ਮੇਰਾ ਬੱਚਾ ਕਿਵੇਂ ਜੰਗ ਕਰਦਾ। ਉਹ ਕਹਿੰਦੇ ਹੱਸ ਸ਼ਹੀਦੀ ਪਾ ਗਿਆ ਜਦ ਲਾਲ ਛੁਟੇਰਾ, ਅੱਖਾਂ ਸਾਹਮਣੇ ਹੋ ਗਿਆ ਉਹ ਬੇਰਾ ਬੇਰਾ, ਮੁੱਖ ਤੇ ਬੋਲੇ ਪਾਤਸ਼ਾਹ ਵਾਹ ਭਾਣਾ ਤੇਰਾ, ਤੇਰਾ ਤੁਝਕੋ ਸੌਂਪ ਤੇ ਕਿਆ ਲਾਗੇ ਮੇਰਾ, ਪੰਥ ਵਸੇ ਮੈਂ ਉਜੜਾ ਮਨ ਚਾਓ ਘਨੇਰਾ। ਐਸਾ ਰਹਿ ਵੀ ਸੰਸਾਰ ਤੇ ਦੇਖੋ, ਪਰ ਮੇਰਾ ਪੰਥ ਵਸੇ ਮੈਂ ਰਵਾਂ ਜਾਣਾ, ਪੰਥ ਵਸੇ ਮੈਂ ਜਿਹੜਾ ਮਨ ਚਾਓ ਘਨੇਰਾ। ਤੇ ਕਵੀ ਕਹਿੰਦਾ ਵਾਹ ਵਾਹ ਗੋਬਿੰਦ ਸਿੰਘ ਧੰਨ ਤੇਰਾ ਜੇਰਾ। ਗੁਲਾਮੀ ਦੀਆਂ ਗਲਾਂ ਗਲੋਂ ਜੰਜੀਰਾਂ ਲਾਉਣ ਵਾਸਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ, ਸਾਡੇ ਤੇ ਇਹਦੇ ਵੱਡੇ ਪਰਉਪਕਾਰ, ਇੰਨੀ ਵੱਡੀ ਰਹਿਮਤ, ਇੰਨੀ ਵੱਡੀ ਬਖਸ਼ਿਸ਼। ਮਹਾਨ ਕਵੀ ਯੋਗੀ ਅੱਲਾ ਯਾਰ ਧੰਨ ਗੁਰੂ ਕਲਗੀਧਰ ਮਹਾਰਾਜ ਦੀ ਸਿਫਤ ਦੇ ਅੰਦਰ ਬਚਨ ਲਿਖਿਆ। ਆਪ ਨੂੰ ਪਤਾ ਹੋਵੇ ਜਦੋਂ ਇਹਨਾਂ ਨੇ ਸਿਫਤ ਦੇ ਅੰਦਰ ਬਚਨ ਲਿਖੇ ਨਾ, ਯੋਗੀ ਅੱਲਾ ਯਾਰ ਖਾਂ ਨੇ ਤੇ ਮੁਸਲਮਾਨਾਂ ਨੇ ਕਿਹਾ ਤੂੰ ਖੁਦਾ ਕਿਹਾ, ਤੂੰ ਅੱਲਾਹ ਕਿਹਾ, ਤੂੰ ਅੱਲਾਹ ਦਾ ਨੂਰ ਧੰਨ ਗੁਰੂ ਕਲਗੀਧਰ ਮਹਾਰਾਜ ਨੂੰ ਕਿਹਾ। ਇਹ ਆਪਣੇ ਸ਼ਬਦ ਵਾਪਸ ਲੈ, 10 ਸਾਲ ਮਸਜਿਦ ਦੇ ਵਿੱਚ ਉਹਨੂੰ ਨਵਾਜ਼ ਪੜ੍ਹਨੀ ਦਿੱਤੀ ਯੋਗੀ ਅੱਲਾ ਯਾਰ ਖਾਂ ਨੇ, 10 ਸਾਲ ਮਸਜਿਦ ਵਿੱਚ ਨਹੀਂ ਪੜ੍ਹ ਦਿੱਤਾ, ਤੂੰ ਗੁਰੂ ਕਲਗੀਧਰ ਪਾਤਸ਼ਾਹ ਦੀ ਸਿਫਤ ਲਿਖੀ ਹੈ। ਕਹਿਣ ਲੱਗੇ ਮੈਨੂੰ ਹੁਣ ਨਵਾਜ਼ ਦੀ ਲੋੜ ਨਹੀਂ, ਨਵਾਜ਼ ਵਾਲਾ ਮਾਲਕ ਆਪ ਮਿਲ ਗਏ, ਨਹੀਂ ਤੁਸੀਂ ਵੜਨ ਦੇਣਾ ਤੇ ਪਰਵਾਹ ਨਹੀਂ, ਮੈਨੂੰ ਤੇ ਆਪ ਅੱਲਾ ਦਾ ਨੂਰ ਮਿਲ ਗਿਆ, ਮੈਨੂੰ ਹੁਣ ਤੁਹਾਡੀ ਪਰਵਾਹ ਨਹੀਂ, ਮੈਂ ਸੱਚ ਆਖਿਆ। ਤੇ ਉਹਨਾਂ ਨੇ ਫਿਰ ਬੜੇ ਕਮਾਲ ਦੇ ਬਚਨ ਕੀਤੇ, ਕਹਿੰਦੇ ਬਸ ਇੱਕ ਹਿੰਦ ਮੇ ਤੀਰਥ ਹੈ ਯਾਤਰਾ ਕੇ ਲੀਏ, ਕਟਾਏ ਬਾਪ ਨੇ ਬੇਟੇ ਯਹਾਂ ਖੁਦਾ ਕੇ ਲੀਏ। ਸੰਸਾਰ ਤੇ ਇੱਕੋ ਹੀ ਇੱਕ ਐਸਾ ਤੀਰਥ ਹੈ ਜੇ ਕਿਸੇ ਨੇ ਯਾਤਰਾ ਕਰਨੀ ਹੋਵੇ, ਉਹ ਹੈ ਚਮਕੌਰ, ਜਿੱਥੇ ਬਾਪ ਨੇ ਆਪਣੇ ਬੇਟੇ ਖੁਦਾ ਵਾਸਤੇ, ਧਰਮ ਵਾਸਤੇ, ਸੱਚ ਵਾਸਤੇ, ਨੇਕੀ ਵਾਸਤੇ, ਗੁਲਾਮੀ ਦੀਆਂ ਜੰਜੀਰਾਂ ਲਾਉਣ ਵਾਸਤੇ ਕੁਰਬਾਨ ਕਰ ਦਿੱਤੇ। ਉਹਨੇ ਫਿਰ ਹੋਰ ਅੱਗੇ ਬੜਾ ਸੁੰਦਰ ਬਚਨ ਕੀਤਾ, ਕਹਿੰਦੇ ਖੁਦਾ ਕੀ ਸੁਗੰਧ ਹੈ ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਗੋਬਿੰਦ ਸਿੰਘ ਕੀ ਤਾਰੀਫ ਉਹ ਕੰਮ। ਕਹਿੰਦੇ ਰਸਨਾ ਨਾਲ ਉਹਦੀ ਤਾਰੀਫ ਕੀਤੀ ਨਹੀਂ ਜਾ ਸਕਦੀ, ਬਚਨ ਕਹੇ ਨਹੀਂ ਜਾ ਸਕਦੇ। ਧੰਨ ਗੁਰੂ ਕਲਗੀਧਰ ਮਹਾਰਾਜ ਤੇਰਾ ਕਿਤਨਾ ਕੋ ਪਾਰੇ ਉਪਕਾਰ ਹੈ। ਸਵਾਲ ਉਹਨਾਂ ਮਹਾਨ ਸ਼ਹੀਦਾਂ ਨੂੰ, ਕਿਉਂਕਿ ਮੈਂ ਇਤਿਹਾਸ ਵੱਲ ਬਹੁਤਾ ਨਹੀਂ ਜਾਣਾ, ਭਾਈ ਸਾਹਿਬ ਨੇ ਆਪ ਦੇ ਨਾਲ ਵਿਸਥਾਰ ਨਾਲ ਸਾਂਝ ਪਾਈ। ਆਓ ਇੱਕ ਪਹਿਲਾਂ 5-7 ਮਿੰਟ ਦਾ ਸ਼ਬਦ ਹੈ। ਧੰਨ ਗੁਰੂ ਕਲਗੀਧਰ ਮਹਾਰਾਜ ਮਾਛੀਵਾੜੇ ਦੇ ਜੰਗਲ ਅੰਦਰ ਬੈਠੇ ਹੋ, ਇੱਟ ਦਾ ਸਰਾਣਾ ਲਿਆ, ਸੂਲਾਂ ਦੀ ਸੇਜ ਹੈ, ਉਹਨਾਂ ਦੇ ਬਚਨ ਹਨ। ਅੱਜ ਨਾ ਸਿਰ ਤੇ ਕਲਗੀ ਤੋੜਾ ਹੈ, ਨਾ ਪੈਰਾਂ ਵਿੱਚ ਜੋੜਾ ਹੈ, ਤਾਂ ਹੀ ਕਹਿੰਦੇ
ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਭਾਈ ਨਜਰਾਨ ਜੀ। ਕਦੇ ਸਿਰ 'ਤੇ ਲੱਖਾਂ ਦੇ ਚੌਰ, ਸਿਰ 'ਤੇ ਲੱਖਾਂ ਦੀ ਕਲਗੀ, ਪਰ ਅੱਜ ਨਾ ਪ੍ਰਸ਼ਾਦੀ ਹਾਥੀ ਸਤਿਗੁਰਾਂ ਦੇ ਉੱਤੇ ਚੌਰ ਕਰਦਾ, ਪਰ ਅੱਜ ਨਾ ਪੈਰਾਂ ਦੇ ਵਿੱਚ ਜੋੜਾ ਹੈ, ਨਾ ਸਿਰ 'ਤੇ ਕਲਗੀ ਤੋੜਾ ਹੈ, ਫਟੇ ਹੋਏ ਵਸਤਰ ਨੇ, ਇਕੱਲੇ ਜ਼ਮੀਨ 'ਤੇ ਲੇਟੇ ਹੋਏ ਅਤੇ ਚਾਲੀ ਪਵਨ ਨੂੰ ਇੱਕ ਸੰਦੇਸ਼ਾ ਦਿੰਦੇ ਹੋਏ ਕੀ ਕਹਿ ਰਹੇ ਨੇ। ਆਓ ਕਹਿ ਕੇ ਫਿਰ ਆਪਾਂ ਸਿਮਰਨ ਕਰਨਾ ਹੈ ਅਤੇ ਫਿਰ ਸਮਾਪਤੀ ਹੈ। ਬੜੇ ਕਮਾਲ ਦੇ ਵਚਨ ਤਾਂ ਗੁਰੂ ਕਰਕੇ ਮਿੱਤਰ ਪਿਆਰੇ